लो जी हुण मैं ये अपनी तोड़ के भी विखानी हाँ भी किन्नी वधिया एंड जमा कोई इस तरह नहीं भी चिड़ी जी टुटूगी जब भी वधिया दानेदार बर्फी अपने कोले बन के रेडी हुई है गुड़ ते चने दी बर्फी जिहड़ी कि गुड़ ते चने तां अपने आप दे विच ही एक संतुलित भोजन है बहुत वधिया जिहदे विचों प्रोटीन मिनरल विटामिन सब कुछ मिलता है। तां आओ फिर आपां वेखीए गुड़ ते चने दी बर्फी आपां किस तरह बनावांगे। सारिआं नूं सति श्री अकाल जी, परमजीत सिद्धू दी किचन दे विच तुहाडा बहुत बहुत स्वागत है। अज आपां बनावांगे गुड़ ते भुन्ने होए चने दी बहुत टेस्टी जी बर्फी। ते इन्नी वधिया बर्फी बनाउण वास्ते आपां ने पाइआ लै लिआ चने, पाइआ ही आपां ने गुड़ लै लिआ, 50 ग्राम मखाने लै लिआ, ते 1/4 कप आपां कोकोनट दा बूरा लै लिआ। 50 ग्राम दे अंदर बाहर ये होएगा। 1/2 कप ले लिया आपां देसी घिओ दा, ते 4 छोटियां इलायचियां लै लिया, ते थोड़ा जिहा नटमेग पावांगे, जायफल 50 ग्राम आपां ने लै ली है, कच्ची मूंगफली कच्ची है मैं भुन लूँगी पहला, जे तुहाडे कोल भुन्नी हुई है तो लै ही भुन्नी हुई लो। तो विच पावांगे थोड़ा जिहा आपां सुंड अदरक का पाउडर, मेरे कोल होममेड है मैं वह पा रही हाँ, तो 1/4 कप लवेंगे आपां पानी का। सब तो पहला आपां गैस बाल लिया, जिहड़े अपने कोल मखाने है उन्हां नूं आपां सब तो पहला ड्राई रोस्ट कर लाँगे। मखाने जोड़ां दे दर्द तो कैल्शियम की घाट तो इन्ने ज़्यादा वधिया चंगे हुंदे है, बहुत वधिया एक हैल्दी फूड की वजह ये गिने जाते हैं। इन्हां नूं इस तरह ड्राई रोस्ट करके भुन के इन्हां दा पीस के ते चूरन बना लिए, जे आपां पाउडर बना लिए तो रात नूं 1 चम्मच दुध दे विच पा के लईए ते जोड़ां दे दर्द तो बहुत ज़्यादा वधिया चीज़ है ये, कैल्शियम की कमी नूं पूरा करदा। बिल्कुल अपनी स्लो फ्लेम ते भुनदे नूं इन्हां नूं 4-5 मिनट हो गए, देखो हुण बिल्कुल जदों इस तरह टुटन लग जाण तां इन्ने की आपां भुनांगे। इस दे विच ही आपां जिहड़ी अपने कोल मूंगफली है थोड़ी जिही उह आपां भुन लवांगे। हुण मूंगफलियां नूं भी हो गए 2-3 मिंट, इस तरह करके वेख लाँगे जे छिलका उतरदा तां इह वी अपनी भुज गईआं, तां गैस की फ्लेम बंद करांगे। तां इहनां नूं आपां ठंडा होण वास्ते रख दांगे इक वारी। जिन्ने नूं अपनी इह दोनों चीज़ां ठंडियां हुंदियां उन्ने नूं आपां जिहड़े अपने कोल चने है इन्हां नूं आपां मसल के फटक के ते इन्हां दा छिलका उतार लांगे जिन्ना कु उतरदा। लो जी चने भी सारे आपां ना मसल के फटक ले सीगे तो वधिया इन्हां तों छिलका उतार लिया सीगा, तो हुण इन्हां दा आपां मिक्सी दे ग्राइंडर जार च पा के वधिया फाइन पाउडर बना लांगे। एंड वधिया फाइन इन्हां दा पाउडर बन गया। हुण इसे दे विच ही आपां मखाणिआं दा पाउडर बना लैणा। इन्हां दे भी फाइन पाउडर बना लिया, हुण जिहड़ी इह मूंगफली है इहदा भी आपां छिलका उतार के ते इहदा भी आपां पाउडर ही बना लवांगे। ਆਪਾਂ 1/2 ਕੱਪ ਪਾਣੀ ਦਾ ਪਾ ਕੇ ਤਾਂ ਉਹਦੇ ਵਿੱਚ ਆਪਾਂ ਗੁੜ ਨੂੰ ਆਪਾਂ ਪੂਰੀ ਤਰ੍ਹਾਂ ਢਾਲ ਲਾਂਗੇ, ਮਤਲਬ ਕਿ ਖੁਰ ਜੂਗਾ ਜਦੋਂ, ਬਸ ਇਹਨੂੰ ਆਪਾਂ ਖੋਰਨਾ ਹੀ ਆ। ਇਹ ਐ ਨਹੀਂ ਹੈਗਾ ਕਿ ਕੋਈ 1 ਤਾਰ ਦੀ ਨਹੀਂ ਕੋਈ 2 ਤਾਰ ਦੀ ਚਾਸ਼ਨੀ ਨਹੀਂ ਬਣਾਉਣੀ। ਜਿੰਨੇ ਨੂੰ ਆਪਣਾ ਗੁੜ ਘੁਲਦਾ ਹੈ ਉਹਨੇ ਨੂੰ ਆਪਾਂ ਕੋਲੋਂ ਟਰੇ ਤਿਆਰ ਕਰ ਲੈਂਦੇ ਹਾਂ ਬਰਫੀ ਜਮਾਉਣ ਵਾਸਤੇ। ਦੇਸੀ ਘਿਓ ਨਾਲ ਆਪਾਂ ਟਰੇ ਨੂੰ ਗਰੀਸ ਕਰ ਲਾਂਗੇ, ਟਰੇ ਹੈਗੀ ਤਾਂ ਉਹ ਕਰ ਲਓ, ਜੇ ਨਹੀਂ ਤਾਂ ਕਿਸੇ ਥਾਲੀ ਦੇ ਵਿੱਚ ਜਮਾਉਣੀ ਹੈ ਤਾਂ ਉਹਨੂੰ ਵੀ ਆਪਾਂ ਦੇਸੀ ਘਿਓ ਨਾਲ ਗਰੀਸ ਕਰ ਲਵਾਂਗੇ। ਵੀ ਬਸ ਵੀਡੀਓ ਦੇ ਚਲਦੇ ਚਲਦੇ ਮੇਰੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਕੋਲੋਂ ਹੀ ਆਪਾਂ ਜਿਹੜੀਆਂ 4 ਇਲਾਇਚੀ ਇਹਨਾਂ ਦੇ ਦਾਣੇ ਕੱਢ ਕੇ ਇਹਨਾਂ ਦਾ ਵੀ ਪਾਊਡਰ ਬਣਾ ਲਾਂਗੇ, ਅਤੇ ਜਿਹੜਾ ਥੋੜ੍ਹਾ ਜਿਹਾ ਨਟਮੇਗ ਹੈ ਜੈਫਲ ਇਹਨੂੰ ਵੀ ਆਪਾਂ ਘਿਸ ਲਾਂਗੇ। ਇਹਦਾ ਥੋੜ੍ਹਾ ਜਿਹਾ ਫਲੇਵਰ ਹੀ ਬਹੁਤ ਵਧੀਆ ਆਉਂਦਾ ਹੁੰਦਾ ਕਿਸੇ ਵੀ ਚੀਜ਼ 'ਚ ਪਾ ਲਈਏ ਤਾਂ। ਜੈਫਲ ਅਤੇ ਇਲਾਇਚੀਆਂ ਦੇ ਦਾਣੇ ਵੀ ਕੱਢ ਕੇ ਆਪਾਂ ਕੁੱਟ ਲਏ ਆ ਕੋਲੋਂ,
ਕੋਲੋਂ ਆਪਣਾ ਗੁੜ ਵੀ ਘੁਲ ਚੁੱਕਿਆ। ਇੱਕ ਵਾਰੀ ਆਪਾਂ ਅੱਧਾ ਦੇਸੀ ਘਿਓ ਪਾ ਲਿਆ, ਇਹਦੇ ਵਿੱਚ ਆਪਾਂ ਥੋੜ੍ਹਾ ਜਿਹਾ ਪਾ ਦੇਵਾਂਗੇ ਸੁੰਡ ਪਾਊਡਰ, ਡਰਾਈ ਜਿੰਜਰ ਪਾਊਡਰ। ਵਿੱਚ ਪਾ ਦਾਂਗੇ ਕੋਕੋਨਟ ਦਾ ਬੁਰਾਦਾ। ਕੋਕੋਨਟ ਦਾ ਬੁਰਾਦਾ ਜਦੋਂ ਇਸ ਤਰ੍ਹਾਂ ਘਿਓ ਦੇ ਵਿੱਚ ਭੁੱਜਿਆ ਹੁੰਦਾ ਤਾਂ ਉਹਦੀ ਟੇਸਟ ਬਹੁਤ ਵਧੀਆ ਆਉਂਦਾ। ਵੈਸੇ ਤਾਂ ਇਹਦੇ 'ਚ ਆਪਦਾ ਹੀ ਇੱਕ ਉਹ ਘਿਓ ਬਹੁਤ ਹੁੰਦਾ ਆ। ਵਿੱਚ ਇਹ ਆਪਾਂ ਮੂੰਗਫਲੀ ਭੁੰਨ ਲਾਂਗੇ। ਬਹੁਤ ਸੋਹਣੀ ਜਿਹੀ ਖੁਸ਼ਬੂ ਆਉਣ ਲੱਗ ਗਈ। ਤਾਂ ਹੁਣ ਇਹਦੇ ਵਿੱਚ ਹੀ ਆਪਾਂ ਭੁੰਨੇ ਹੋਏ ਚਨੇ ਪੀਸੇ ਅਤੇ ਮਖਾਣੇ, ਉਹ ਵੀ ਦੋਨੋਂ ਪਾ ਦਾਂਗੇ। ਪਾ ਕੇ ਅਤੇ ਚੰਗੀ ਤਰ੍ਹਾਂ ਇਹਨਾਂ ਨੂੰ ਨਾ ਇੱਕ ਵਾਰੀ ਗੈਸ ਦੀ ਫਲੇਮ ਹੈ ਜਿਹੜੀ ਬਿਲਕੁਲ ਥੱਲੇ ਉਹ ਸਲੋ ਕੀਤੀ ਹੋਈ ਹੈ, ਤਾਂ ਹੁਣ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਭਾਵੇਂ ਆਪਾਂ ਗੈਸ ਤੋਂ ਨੀਚੇ ਉਤਾਰ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਈਏ ਅਤੇ ਦੁਬਾਰਾ ਫੇਰ ਉੱਪਰ ਰੱਖ ਲਾਂਗੇ ਆਪਾਂ ਗੈਸ ਦੇ, ਅਤੇ ਭਾਵੇਂ ਆਪਾਂ ਸਲੋ ਕਰਕੇ ਅਤੇ ਸਾਰਾ ਆਪਾਂ ਮਿਕਸ ਕਰ ਦਈਏ। ਘਿਓ ਆਪਾਂ ਨੂੰ ਥੋੜ੍ਹਾ ਜਿਹਾ ਘੱਟ ਲੱਗਿਆ, ਥੋੜ੍ਹਾ ਜਿਹਾ ਆਪਾਂ ਹੋਰ ਪਾ ਲਵਾਂਗੇ। ਕਿਉਂਕਿ ਘਿਓ ਟੇਸਟ ਨੂੰ ਤਾਂ ਵਧਾਊਗਾ ਹੀ ਵਧਾਊਗਾ, ਨਾਲ ਬਾਈਂਡਿੰਗ ਦਾ ਕੰਮ ਵੀ ਕਰੂਗਾ। ਵੈਸੇ ਤਾਂ ਚਨੇ ਭੁੰਨੇ ਹੋਏ ਆ, ਇਹਨਾਂ ਨੂੰ ਭੁੰਨਣ ਦੀ ਕੋਈ ਜ਼ਰੂਰਤ ਹੀ ਨਹੀਂ ਹੈਗੀ ਗੀ ਹੋਰ। ਤਾਂ ਲਓ ਜੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਇੱਕੋ ਜਿਹਾ। ਤਾਂ ਹੁਣ ਆਪਾਂ ਇਹਦੇ ਵਿੱਚ ਜਿਹੜੀ ਆਪਾਂ ਗੁੜ ਦੀ ਚਾਸਣੀ ਬਣਾ ਕੇ ਰੱਖੀ ਹੈ ਆਪਾਂ ਉਹ ਮਿਕਸ ਕਰਾਂਗੇ, ਛਾਣ ਕੇ ਇਹਦੇ ਵਿੱਚ ਮਿਕਸ ਕਰ ਲਾਂਗੇ, ਕਿਉਂਕਿ ਥੋੜ੍ਹੀ ਬਹੁਤੀ ਕੋਈ ਨਾ ਕੋਈ ਇੰਪਿਓਰਿਟੀ ਆ ਹੀ ਜਾਂਦੀ ਹੁੰਦੀ ਹੈ ਗੁੜ ਦੇ ਵਿੱਚ। ਵੇਖੋ ਚਾਸਣੀ ਪਾਉਂਦੇ ਹੀ ਕਿੰਨਾ ਇੱਕੇ ਦਮ ਹੀ ਐਨ ਹੋ ਗਿਆ ਥੋੜ੍ਹਾ ਸੈੱਟ। ਤਾਂ ਇਹਨੂੰ ਚੰਗੀ ਤਰ੍ਹਾਂ ਹਿਲਾਉਂਦੇ ਹੋਏ ਆਪਾਂ ਹੋਰ ਵੀ ਹਜੇ ਜਿੰਨੀ ਦੇਰ ਤੱਕ ਵਧੀਆ ਐਨ ਆਪਣਾ ਬੈਟਰ ਬਣ ਜੂਗਾ ਸਾਰਾ ਮਿਕਸਚਰ। ਸਾਰਾ ਇਕੱਠਾ ਹੋਣ ਲੱਗ ਗਿਆ ਤਾਂ ਹੁਣ ਇਹਨੂੰ ਆਪਾਂ ਇੱਕ ਅੱਧਾ ਮਿੰਟ ਹੀ ਹੋਰ ਆਪਾਂ ਪਕਾਵਾਂਗੇ ਤੇ ਗੈਸ ਦੀ ਫਲੇਮ ਕਰਾਂਗੇ ਹੁਣ ਆਫ। ਆਫ ਕਰਨ ਤੋਂ ਪਹਿਲਾਂ ਜਿਹੜਾ ਆਪਣੇ ਕੋਲ ਹੈਗਾ ਜੈਫਲ ਤੇ ਇਲਾਇਚੀ ਉਹਦਾ ਪਾਊਡਰ ਪਾ ਦਾਂਗੇ। ਲਓ ਜੀ ਗੈਸ ਦੀ ਫਲੇਮ ਆਪਾਂ ਕਰਾਂਗੇ ਹੁਣ ਆਫ, ਤਾਂ ਇਹਨੂੰ ਆਪਾਂ ਟ੍ਰੇ ਦੇ ਵਿੱਚ ਸੈੱਟ ਹੋਣ ਲਈ ਪਾ ਦਾਂਗੇ। ਹੁਣ ਇਹਨੂੰ ਰੂਮ ਟੈਂਪਰੇਚਰ ਤੇ ਆਪਾਂ 2 ਘੰਟਿਆਂ ਵਾਸਤੇ ਸੈੱਟ ਹੋਣ ਵਾਸਤੇ ਰੱਖਾਂਗੇ। ਹੁਣ ਵੇਖੋ ਇੰਨੀ ਬਰਫੀ ਬਣਨ ਦੇ ਬਾਅਦ ਵੀ ਆਪਣਾ ਚਮਚ, ਡੇਢ ਚਮਚ ਹੈ ਜਿਹੜਾ ਅੱਧੇ ਕੱਪ ਦੇ ਵਿੱਚੋਂ ਇੰਨਾ ਘਿਓ ਬਚ ਗਿਆ ਵੀ ਥੋੜੇ ਜਿਹੇ ਘਿਓ ਨਾਲ ਇੰਨੀ ਵਧੀਆ ਟੇਸਟੀ ਮਠਿਆਈ ਬਣਦੀ। ਲਓ ਜੀ ਬਰਫੀ ਆਪਣੀ ਪੂਰੀ ਤਰ੍ਹਾਂ ਸੈੱਟ ਹੋ ਚੁੱਕੀ ਹੈ ਵਧੀਆ। ਤਾਂ ਹੁਣ ਇਹਦੇ 'ਤੇ ਭਾਵੇਂ ਆਪਾਂ ਗਰਮ ਗਰਮ ਅਤੇ ਕਿਸੇ ਡਰਾਈ ਫਰੂਟ ਦੀ ਉੱਪਰ ਕਤਰਨ ਪਾ ਕੇ ਉਹਨੂੰ ਹਲਕਾ ਹਲਕਾ ਨੱਪ ਦਈਏ, ਪਰ ਮੈਂ ਜਿਹੜਾ ਕਰ ਰਹੀ ਹਾਂ ਮੈਂ ਚਾਂਦੀ ਦਾ ਵਰਕ ਲਾ ਰਹੀ ਹਾਂ। ਇੰਨੀ ਵਧੀਆ ਅਤੇ ਇੰਨੀ ਟੇਸਟੀ ਬਰਫੀ ਬਣ ਕੇ ਆਪਣੇ ਕੋਲ ਰੈਡੀ ਹੁੰਦੀ ਹੈ ਨਾ, ਜਿਹੜੀ ਘਰ ਦੇ ਬੇਸਿਕ ਜੇ ਸਮਾਨ ਨਾਲ ਹੀ ਬਣ ਜਾਂਦੀ ਹੈ, ਤਾਂ ਇੰਨੀ ਹੈਲਦੀ ਵੀ ਹੈਗੀ ਹੈ। ਕਹਿੰਦੇ ਨੂੰ ਆਪਾਂ ਕਿਸੇ ਖਜ਼ਾਨਾ ਹੈਲਪ ਨਾਲ ਆਪਦੇ ਮਨਚਾਹੇ ਆਕਾਰ ਦੇ ਪੀਸਿਸ ਦੇ ਵਿੱਚ ਕਟਿੰਗ ਕਰ ਲਵਾਂਗੇ ਆਪਾਂ। ਵੇਖੋ ਕਟਿੰਗ ਕਰਨ ਤੋਂ ਹੀ ਪਤਾ ਲੱਗੀ ਜਾਂਦਾ ਵੀ ਕਿੰਨੀ ਵਧੀਆ ਆਪਣੀ ਬਰਫੀ ਬਣੀ ਹੈ। ਬਰਫੀ ਬਹੁਤ ਟੇਸਟੀ ਬਣ ਕੇ ਬੜੀ ਵਧੀਆ ਰੈਡੀ ਹੈ। ਅਗਰ ਤੁਹਾਨੂੰ ਪਸੰਦ ਆਉਂਦੀ ਹੈ ਤਾਂ ਇਹਨੂੰ ਲਾਈਕ ਕਰਨਾ, ਫੈਮਿਲੀ ਫਰੈਂਡ ਦੇ ਨਾਲ ਸ਼ੇਅਰ ਕਰਨਾ। ਗੁਣਕਾਰੀ ਵੀ ਹੈਗੀ ਹੈ ਤਾਂ ਆਪਦੇ ਫੈਮਿਲੀ ਫਰੈਂਡ ਦੇ ਨਾਲ ਸ਼ੇਅਰ ਕਰਨਾ। ਅਗਰ ਤੁਸੀਂ ਮੇਰੇ ਚੈਨਲ 'ਤੇ ਫਸਟ ਟਾਈਮ ਵੀਡੀਓ ਵੇਖ ਰਹੇ ਹੋ ਤਾਂ ਮੇਰੇ ਚੈਨਲ ਸਬਸਕ੍ਰਾਈਬ ਕਰਕੇ ਜਾਣਾ, ਔਰ ਮੈਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸਣਾ ਵੀ ਤੁਹਾਨੂੰ ਗੁੜ ਚਨੇ ਦੀ ਬਰਫੀ ਕਿਸ ਤਰ੍ਹਾਂ ਦੀ ਲੱਗੀ। ਔਰ ਮੇਰੀ ਸਾਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਥੈਂਕ ਯੂ।